ਵਾਲੇ ਪਾਸੇ ਨਹੀਂ, ਉਹਦੇ ਵਾਸਤੇ ਮੈਂ ਪੜ੍ਹਨ ਹੀ ਨਹੀਂ ਲੱਗਾ। ਇਬਨੇ ਜ਼ਿਆਦ ਹਰਾਮੀ ਦੇ ਫੌਜੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਬਾਦਸ਼ਾਹ ਹੁਸੈਨ ਦੇ ਘੋੜੇ ਕੋ ਪਕੜ ਕੇ, ਬੜੀਆਂ ਕੋਸ਼ਿਸ਼ਾਂ ਕੀਤੀਆਂ ਜੋ ਹੁਸੈਨ ਦੇ ਘੋੜੇ ਦੀ ਜ਼ੀਨ ਤੇ ਸਵਾਰ ਹੋਊ, ਲੇਕਿਨ ਤੁਹਾਡੀ ਪਿਆਰੀ ਔਰ ਸੋਹਣੀ ਚੁੱਪ ਦੀ ਕਸਮ ਹੈ, ਹੁਸੈਨ ਦੇ ਜ਼ੁਲਜਨਾਹ ਬਗੈਰ ਤੈਨੂੰ ਜ਼ੀਨ ਤੇ ਸਵਾਰ ਨਾ ਹੋਣ ਦਿੱਤਾ। ਇਹਨਾਂ ਬਗੈਰ ਤਾਂ ਹੁਸੈਨ ਦੇ ਘੋੜੇ ਕੋ ਪਕੜਾ, ਕਮੀਨੇ ਇਬਨ ਕਮੀਨੇ, ਬਗੈਰਤ ਇਬਨ ਬਗੈਰਤ, ਕੁੱਤੇ ਇਬਨ ਕੁੱਤੇ, ਇਬਨ ਜ਼ਿਆਦ ਦੇ ਦਰਬਾਰ ਚ ਘਿੰਨੇ। ਇਬਨ ਜ਼ਿਆਦ ਪੁੱਛਦਾ ਸਜਾਦ ਤੋਂ, ਸਜਾਦ ਤੇਰੇ ਬਾਬੇ ਵਾਲੀ ਸਵਾਰੀ, ਤੇਰੇ ਬਾਬੇ ਵਾਲਾ ਘੋੜਾ, ਤੇਰੇ ਬਾਬੇ ਵਾਲਾ ਜ਼ੁਲਜਨਾਹ ਆ ਗਏ, ਜ਼ਰਾ ਇਸਦਾ ਮਕਾਮ ਦੱਸਾ, ਜ਼ਰਾ ਇਸਦਾ ਹਸਬ ਨਸਬ ਦੱਸਾ, ਜ਼ਰਾ ਇਸਦਾ ਤਾਰਫ ਕਰਾ। ਸਾਰੇ ਬੋਲੋ ਮੇਰੇ ਨਾਲ ਤਾਂ ਅਗਲੀ ਸਤਰ ਆ ਗਾ। ਬਾਦਸ਼ਾਹ ਸਜਾਦ ਫਰਮਾਇਦਨ ਬਗੈਰਤ, ਮੈਨੂੰ ਦੇਖ ਨਹੀਂ ਸੁਣਾਤਾ ਤਾਂ ਤੁਸਾਂ ਨਹੀਂ ਸੁਣਾਤਾ, ਮੈਨੂੰ ਦੇਖ ਮੈਂ ਇਮਾਮ ਇਬਨ ਇਮਾਮਾ, ਮੈਂ ਹੁਕਮ ਵੀ ਦੇਂਦਾ, ਪੁੱਛ ਮੇਰੇ ਬਾਬੇ ਦੇ ਘੋੜੇ ਤੋਂ, ਮੇਰੇ ਬਾਬੇ ਦਾ ਘੋੜਾ ਆਪਣਾ ਤਾਰਫ ਆਪ ਕਰੇ ਸੀ। ਕਿਆ ਬਾਤ ਹੈ ਜ਼ਿੰਦਗੀ ਹੋਵੇ, ਥੋੜ੍ਹਾ ਨਹੀਂ ਜ਼ਿਹਨ ਬੇਦਾਰ ਕਰ ਮੇਰੇ ਨਾਲ, ਮੈਂ ਆ ਕੇ ਸਾਰਾ ਤੂੰ ਥੋੜ੍ਹਾ ਮੈਂ ਪੜ੍ਹਨੇ। ਇਬਨ ਜ਼ਿਆਦ ਪੁੱਛਦਾ ਘੋੜਾ ਬੁਲੇ ਸੀ, ਜਾਨਵਰ ਬੁਲੇ ਸੀ, ਘੋੜਾ ਬੁਲੇ ਸੀ? ਬਾਦਸ਼ਾਹ ਸਜਾਦ ਫਰਮਾਇਦਨ ਮੈਨੂੰ ਦੇਖ, ਅਸਾਂ ਚੌਦਾਂ ਉਹ ਹੈ ਜਿਹਦੇ ਹੱਥਾਂ ਤੇ ਨਾ ਜ਼ੁਬਾਨ ਰੱਖਣ ਵਾਲੇ ਪੱਥਰ ਹੀ ਬੋਲੇ ਨੇ, ਤਾਂ ਜਾਨਵਰ ਕਿਵੇਂ ਨਾ ਬੋਲੇ? ਇਬਨ ਜ਼ਿਆਦ ਪੁੱਛਦਾ ਹੁਸੈਨ ਦੇ ਜ਼ੁਲਜਨਾਹ ਤੋਂ, ਹੁਸੈਨ ਦਾ ਜ਼ੁਲਜਨਾਹ, ਤੁਹਾਡੇ ਹੁਕਮ ਦੀ ਤਮੀਲ ਪਈ, ਤੁਹਾਡੇ ਹੁਕਮ ਦੀ ਤਮੀਲ ਪੂਰੀ ਪਈ, ਆਓ ਸੋਦੀ ਉੱਡੀ ਆਓ। ਕਮੀਨਾ ਪੁੱਛਦਾ ਹੁਸੈਨ ਦਾ ਘੋੜਾ ਜ਼ਰਾ ਆਪਣਾ ਮਕਾਮ ਦੱਸਾ, ਜ਼ਰਾ ਆਪਣਾ ਹਸਬ ਨਸਬ ਦੱਸਾ, ਜ਼ਰਾ ਆਪਣਾ ਤਾਰਫ ਕਰਾ। ਤੁਹਾਡਾ ਪ੍ਰੋਗਰਾਮ ਹੋਵੇ ਤਾਂ ਇੱਥੇ ਲਫ਼ਜ਼ ਆਦਾ ਬਈ, ਕਮੀਨੇ ਇਬਨੇ ਕਮੀਨੇ, ਬਗੈਰਤ ਇਬਨੇ ਬਗੈਰਤ, ਕੁੱਤੇ ਇਬਨੇ ਕੁੱਤੇ ਦੇ ਦਰਬਾਰ ਚ ਖੜ ਕੇ ਹੁਸੈਨ ਦਾ ਘੋੜਾ ਪਿਆ ਬੋਲੇਂਦੇ, ਜੰਗਲਾ ਤੂੰ ਜੰਨਤ ਸ਼ਬੀਰ ਚ ਬਹਿ ਕੇ ਸੈਯਦ ਨਾਲ ਕਿਵੇਂ ਨਾ ਬੋਲੇ ਸੀ? ਕਮੀਨਾ ਪੁੱਛਦੇ ਹੁਸੈਨ ਦਾ ਘੋੜਾ ਜ਼ਰਾ ਆਪਣਾ ਮਕਾਮ ਦੱਸਾ, ਜ਼ਰਾ ਆਪਣਾ ਹਸਬ ਨਸਬ ਦੱਸਾ, ਹੁਸੈਨ ਦੇ ਘੋੜੇ ਜਿਹੜਾ ਤਾਰਫ ਕਰੇ, ਸਾਰਿਆਂ ਦੀ ਇਜਾਜ਼ਤ ਹੋਵੇ ਤਾਂ ਮੈਂ ਪੜ੍ਹਾਂ ਬਈ, ਇਹ ਕਬਰੇ ਹੁਸੈਨ ਤੇ ਮੇਰਾ ਹੱਥ ਤੇ ਕਈ ਕਿਤਾਬ ਵਿੱਚ ਨਹੀਂ ਲਿਖਿਆ ਜਿਹੜੇ ਸਿਰ ਹਲੈਂਦੇ ਬੈਠੇ ਹੋ, ਕਈ ਕਿਤਾਬ ਵਿੱਚ ਨਹੀਂ ਲਿਖਿਆ ਜੋ 5-7 ਕਿਲੋ ਦੇ ਸਿਰ ਹਲਾਵਣ ਦਾ ਹੀ ਸਵਾਬ ਹੈ। ਜ਼ੁਬਾਨਾ ਹਲੇ ਸੋ ਤਾਂ ਮਦੀਨੇ ਹਲੇ ਮੋਹਰ ਹਲੇ ਸੇ ਜ਼ੁਲਜਨਾਹ ਦੇ ਮੈਂ ਉਸ ਕੀ ਸਵਾਰੀ ਬਣਾਓ ਜਹਾਂ ਮੇ ਹੁਸੈਨ ਦਾ ਘੋੜਾ ਤੇ ਮੈਂ ਉਸ ਕੀ ਸਵਾਰੀ ਬਣਾਓ ਜਹਾਂ ਮੇ ਮੈਂ ਉਸ ਕੀ ਸਵਾਰੀ ਇਹਨਾਂ ਹੱਥਾਂ ਦੀ ਖੈਰ ਹੋਵੇ ਜਿਹੜੇ ਹੱਥ ਜ਼ਿਕਰੇ ਸੈਯਦ ਅੱਜ ਬੁਲੰਦ ਪਏ ਹੁੰਦੇ ਨੇ, ਇਹ ਹੱਥ ਚੱਲ ਕਿਸੇ ਬਗੈਰਤ ਦੇ ਮੁਹਤਾਜ ਨਾ ਹੋਵੇ ਜਿਹੜੇ ਬਾਦਸ਼ਾਹਾਂ ਦੇ ਜ਼ਿਕਰ ਦੀ ਤਾਈਦ ਵਿੱਚ ਬੁਲੰਦ ਪਏ ਹੁੰਦੇ, ਹੱਥ ਬੁਲੰਦ ਕਰਕੇ ਹੈ ਦਰੀ, ਦੂਜਾ ਨਾਰਾ ਹੈ ਦਰੀ, ਤੀਜਾ ਨਾਰਾ ਹੈ ਦਰੀ, ਚੌਥਾ ਨਾਰਾ ਹੈ ਦਰੀ, ਹੱਥ ਬੁਲੰਦ ਕਰਕੇ ਹਲਾਲੀ ਹਰਾਮੀ ਦੀ ਪਹਿਚਾਣ ਹੈ ਦਰੀ। ਦੇਰ ਤਾਂ ਮੇਰੀ ਬੜੀ ਹੋ ਗਈ ਹੈ, ਮਜਲਿਸ ਪੜ੍ਹਨ ਦਾ ਮੇਰਾ ਇਰਾਦਾ ਹੈ। ਹੁਸੈਨ ਦਾ ਘੋੜਾ ਪਿਆ ਬੋਲੇਂਦਾ, ਹੁਸੈਨ ਬਾਦਸ਼ਾਹ ਦੀ ਸਵਾਰੀ, ਹੁਸੈਨ ਦਾ ਜ਼ੁਲਜਨਾਹ ਪਿਆ ਬੋਲੇਂਦਾ, ਮੈਂ ਉਸਕੀ ਸਵਾਰੀ ਬਣਾ ਹੂੰ ਜਹਾਂ ਮੈਂ ਵੋ ਜਿਸਕੀ ਸਵਾਰੀ ਮੁਹੰਮਦ ਬਣਾ ਹੈ, ਹੁਸੈਨ ਦਾ ਘੋੜਾ ਦੇ ਕਰੂੰ ਫਖਰ ਕਿਉਂ ਨਾ ਮੈਂ ਦੋਨੋਂ ਜਹਾਂ ਮੈਂ, ਮੇਰੇ ਸਾਥ ਤੋਂ ਸੈਯਦਾ ਕੀ ਦੁਆ ਹੈ, ਮੇਰੇ ਸਾਥ ਤੋਂ ਸੈਯਦਾ ਕੀ ਦੁਆ ਹੈ, ਜ਼ੁਲਜਨਾਹ ਦੇ ਮੇਰੇ ਸਾਥ ਤੋਂ ਸੈਯਦਾ ਕੀ ਦੁਆ ਹੈ, ਪਾਕਿਸਤਾਨ ਦਾ ਮਜਮਾ ਸ਼ੀਆ ਸੁੰਨੀ ਖੜ ਕੇ, ਕੱਲ ਤੱਕ ਮੈਂ ਸੈਯਦ ਗੁਦਾਦ ਰਹਿੰਦੇ ਰਹੋ ਦਾਦ ਕਮ ਹੈ, ਹੁਸੈਨ ਦੇ ਘੋੜੇ ਦੀ ਅਗਲੀ ਸੱਤਰ ਦਾ ਵਜ਼ਨ ਬੁਲੰਦ, ਜ਼ੁਲਜਨਾਹ ਦੇ ਮੇਰੇ ਸਾਥ ਤੋਂ ਸੈਯਦਾ ਕੀ ਦੁਆ ਹੈ, ਇਬਨ ਜ਼ਿਆਦ ਹਰਾਮੀਆਂ ਦੇ ਹੁਸੈਨ ਦਾ ਘੋੜਾ
اگر سیدہ دی دعا تیرے نال آئی بتیں لسا دا محرم دے نہیں حسین دے نال رل کے تو لڑا کیوں نہ تے جنگ کیوں نہ کیتی بھرے دربار وچ حسین دا گھوڑا کمینے نے پاسے نے کیا دے مجھے گھر اجازت ہے یہ سردار دیتا تیرے سارے لشکر کر کمائے مار دے اوہ کیا بات ہے بھائی کیا بات ہے بھائی سلام ہے نہ تن حسین کے اندراز مالک سلامت کیا بات ہے کیا بات ہے کیا بات ہے کیا کہیں مالک سلامت رکھیں سیدہ رضیوں کمینہ دے حسین دا گھوڑا اگر سیدہ دی دعا تیرے نال آئی وطن نسا دا محرم دے نہیں حسین دے نال رل کے تو لڑا کیوں نہ بھرے دربار وچ حسین دا گھوڑا کمینے نے پاسے نے کیا دے مجھے گھر اجازت ہے یہ سردار دے سیدہ دا تیرے سارے لشکر کو میں مار بتاؤں تمہیں میں میری شان کیا ہے کیا بات ہے بھائی کیا بات ہے سلام ہے سلام ہی نہ تنو سلام ہے بھائی زندگی دراز ہوئے یا علی بات میری خاک قدموں کی خاک شفا ہے ذوالجناد ہے میری خاک قدموں کی خاک شفا ہے حسین دا گھوڑا دے میری خاک قدموں کی ابن زیاد حرامی پوچھتا ہے ایڈا وڈا مقام ایڈی بڑی عزت تے گھوڑے تے جانور دے پیروں والی خاک خاک شفا بن گئی حسین دا گھوڑا دے ذرا صبر کر میری فضیلت دی اگلی سطر سنتا سہی او پاکستان دا مجمع حسین دا گھوڑے کمینے نے دربار کھڑ کے کمینے نو چپ کرا کے بڑا فخر کر کے حسین دا گھوڑا کمینے نے پاسے لے کے دے آ میری فضیلت دی اگلی سطر سنتا سہی وہ چادر کے جس کو کوئی چھو نہ پایا مجھے اس میں زہرا نے دانا کھلا کیا بات ہے بھائی کیا بات ہے بھائی کیا کہنے زندگی دراز مالک سلامت رکھے سیدہ راضی ہو مالک ہمیشہ سلامت رکھے زندگی دراز ہو مالک سلامت رکھے کیا بات ہے بھائی کیا بات ہے جنت ماحول جلدی نال بابا کمینے نو چپ کرا کے حسین دا گھوڑا دے میری فضیلت دی اگلی سطر سنتا سہی وہ چادر کے جس کو کوئی چھو نہ پایا مجھے اس میں زہرا نے دانا کھلایا وہ چادر کے جس کو کوئی چھو نہ پایا مجھے میں بھی میرا تذکرہ ہے جڑے غازی دے نوکر بیٹھے ہو میرا تذکرہ ہے ہوں غازی کا نوکر لہو میں وفا منتظر بھی رہا سیدہ الحمدللہ بھین بھرا دا کئی دفعہ دا دوارا بانی مجلے سومن دن آتے اگلے شیر بابا ہن فرحان بھائی چھوڑ رہے ہیں میں لیکن سیدہ ہون دن آتے میں دلے میں ہی تھا ہوں اپنے مضمون دا رخ بدلا ہوں ایک نوہ دے ٹچ دے ون لگا مسائب دا رخ دے ون لگا اپنے موضوع تمہیں نہیں ہٹنا ابن زیاد حرامیہ دے حسین دا گھوڑا اچھا اے رسالہ محرم دری کربلا دے غریب دے نزین چھوڑی ہے تائیں کوئی غریب نال گل کیتی ہے یا کوئی نہ گھوڑا دے سونا ودا لڑدا سونا ودا لڑدا یا باس لال آواز ہے یہ حسین باب علی دی جرات دکھائی ہے ماں دے کھیر دی تاثیر دکھا
घोड़ा दे जन करबला दे गरीब लब सुने तलवार नया मिच पाती है मारो मारो दी आवाज आई है कोई तीर मरे दा कोई पत्थर मरे दा कोई नेजा मरे दा जन गरीब मेरी जीन ते संभल नहीं सका मैं कुआ दा घोड़ा मैं कोई थी जीन तो लहा मैं बह ना सकदा घोड़ा दे मैं गरीब कुआ दरिया जहरा दा जाया जख्मा तो चूरे दा रे ओते कुजीन तू मैं की लहावा सहारा दा जाया जख्मा तो जो सरदा मातम सारे सरदा मत जख्मा तो जो रे ओते कुजीन तू मैं की लहावा सहारा दा जाया रे ओते कुजीन तू मैं की नाजांदा पलिया तपदी जमीन नहीं हो नाजांदा पलिया तपदी नहीं हो कोई झा नहीं लभदी मैं जित पासा लावा नाजांदा यार सारे शामिल हो ना क्यों शर्मा के बैठे तपदी जमीन नहीं हो कोई झा नहीं लभदी मैं जित पासा लावा नाजांदा पलिया मिट्टी ते बह करो वाल इबन ज़ियाद हरामी पुछदे हुसैन दा घोड़ा जन तीरां दी बारिश होइए तई कोई गरीब नाल गल कीती आई या कोई ना हुसैन दा घोड़ा रुने ते रोके दे मैं आदरिया मौला वसदा पिया हई तीरां दा मी है नेजे बराबर आ पहुंचा दी है वसदा पिया हई तीरां दा मी है जय भेण दे दुख बेचैन की तयो जय भेण दे दुख बेचैन की तई ओ आदि खड़ी आईयो किवे बहरिया वा जय भेण दे दुख बेचैन की नहीं अंदर रोमन गरीब बंदे कम मिच मोहरा लवेन मिट्टी दे बह करो वाले औखी 70 रुपया दा लेकिन 70 तो पहले हाथ बन के तेरी मिन्नत भी करे ना जे आया रोवण अगली 70 दे इतनी है चा करे जो कम से कम जेडी शाम च रोवण आई है तेरे हक की दुआ करके वन अल्लाह हाथ बड़े भी मातम मस्त इन सरदा मातम अली दिया धीया दी सुन्नत अगले वहन ते बाबा समझ आवन तो है कर चुड़ इब्न ज़ियाद हरामिया दे हुसैन दा घोड़ा अच्छा ए दसा जन गरीब तेरी जीन छोड़ी आई तेनु किवें पता लगा जो गरीब तेरी जीन छोड़ गए कोड़ा दे मैं कुआं पे पता नहीं लगा जन मैं 17वें कदम ते गियो इक काले बुरके वाली बीबी दा गोद चाहता है मैं कुआं दी आई चादर च जाओ खवें दी रहियां मेरा बछड़ा लहेगा नहीं आता रोमन जार गरीब मैं कुआ दे चादर इच जाओ खवें दी रहियां मेरा बचड़ा जीन तू ले गए पिछा दले घोड़ा दे मैं वापस वल्ला मैं पास ले मैं आखे मौला मेरी गलती नाल लथे हो या अपनी मर्जी नाल गरीब मैं कुआ दा घोड़ा ना तेरी गलती नाल लता ना अपनी मर्जी नाल मैं कुना ने दी उम्मत जुल्म नाल लाए घोड़ा दे मैं पास लाए ते मैं आखे मौला ते तहीर वाली चादर ते पाए तेरी मां ने मैं को है न जाओ खवाए भारत दीदी है सेना छोड़े बन विच भारत दीदी है से विच उजड़ी द कर जाओ की लहावा भारत दीदी है सेना छो बाबा पुत्रां दी जिंदगी हो उन्हें छला अपना जहाय ना करो औखी 70 अगली 70 ही मैं पढ़ दूं इब्न ज़ियाद दे अच्छा हुसैन दा घोड़ा है दसा जन गरीब जीन छोड़ी आई जीन तू जमीन दे आया हुसैन सब तू पहले गल केड़ी की थी घोड़ा दे जना
تنظیر چھوڑی ہے سب تو پہلے غریب قبضہ ظلم کا اور تے مت رکھ آکھے لوگو ہن میں غریب یار حسین غریب بیٹھا سا رہندا تو امیر بن کے ہے پی اگر اوکی صدر بھی آدھا ہاتھ بن کے تیری منت بھی کرے نہ جے آیا رو منے سارے عزدار اگلی صدر دے ہائے ضرور کر چھوڑے ہائے تیرے بس دی گل غازی دی قسم ہے ابن زیاد دے اچھا حسین دا گھوڑا اگن سا حسین دا گھوڑا دے جنا غریبا کے لوگوں میں غریبا تیران دی بارش ہوئی ہے تلواران دی بارش ہوئی ہے پتھران دی بارش اس ویلے کربلا دا غریب میں کو دا گھوڑا تو خیام ٹرون میری بھیڑا پریشان ہاتھ بن کے منت بھی کرے نا اگلے وینٹ دے سارے سر تے چہرے دا ماتم کر چھڑائے حسین دا گھوڑا دے جنا تیران دی بارش ہوئی ہے غریب میں کو دا گھوڑا تو خیام دا ٹرون میں سجدہ دے نا جنا سجدے دا نام ہے گھوڑا دے میں پاسا لے تے میں آکھے نا مولا سجدہ تو دے سے بارا میں دے جڑ تیری آسن میں تن تے جھلے سا سجدہ سارے سر دا ماتم سا جڑ تیری آسن میں تن تے جھلے سا سجدہ سنگتی ہے مولا بچپن تو تیرا سنگتی ہے ڈاہے اتنا زخمی ہو کی میں چھوڑ جاوا سنگتی ہے مولا ادبیاں ہیں دستور جا مشکل ویچ تے آن دے خون دے رشتے آیا دے جیندے جیندے ہوئے آن کرے دے نو دی مشکل ویچا ویچا امداد سارے ہے کرو تا پڑا مشکل ویجا ویجا امداد سارے شامل ہو تو بڑا صدر ہو پایا ہاتھ مظلوم دیا زلفا ویجا جلال عالم لاؤل جفا دے اکبر دا بابروں کے آدھا ظالم آتے دی جرات نہیں آج کانڈ میں دیتے ہوں دے ہاتھ عباس عباس پھر جی بیک اپ بیک اپ اجازت ہوئے تو بابا ہک ستر پڑ چھوڑا لتا میں ڈے دیا دا میں ڈے لوگو میں غریب یار ہے تو تیرے بس کی گل غریب بن کے رونا کر سیدا دا میرے مان مک گیا میرا ریا کوئی نہیں ہائے میں صدقے دی مٹیاں تے بیگ کرو من والے ہر کے حسین دی غربت نہ ہو کا سونا سیدا دا ہر کے سنا بھائی جان ڈھیر عزت ہوئے میرے ویران جی میں دھی سنائی میں کائیں نہیں سنا ادب نال پڑھن دا دیاں اتے ہک مین ادب نال پڑھدا جی میں دھی سنے میں کہیں میں کائیں نہیں سنا آدیاں پھپھی اما میں کلہا میں بابے دوویں دیاں آلیا دی آواز آندی مسوماں نو لکھ بدماش کڑا ہسدا ہے گھوڑے نال گھوڑا تلوار نال تلوار نیزے نال نیزا مسوماں دی آواز آندی پھوپھی اما یاد کر جدا انی ماہ رمضان تیرے بابے علی نو ذرب لگی آئی تو سدری بھیڑا پور کے باو کے بہرا گئی آوے آدی پھوپھی اما جوڑے بابے نو ہک مارا لالا میرے بابے نو نو لکھ بیا مرے دے نو لکھ زیادہ بیٹھے لوگو میرا ریحا کوئی نہیں صدقے صدقے سارے شامل ہو نجار سارے شامل ہو علی دیاں دھیاں تیرے درازیوں اوکھا وین پھپھی لہایا بھائی جا معصومہ خیام تو بہرائی
ਘੋੜੇ ਨਾਲ ਘੋੜਾ, ਤਲਵਾਰ ਨਾਲ ਤਲਵਾਰ, ਨੇਜ਼ੇ ਨਾਲ ਨੇਜ਼ਾ। ਜਿਹੜੇ ਅਦਬ ਦੀ ਜ਼ਾਕਰੀ ਸੁਣ ਕੇ ਰੋਵਣ ਆਏ। ਮਾਸੂਮਾ ਬਹਿ ਰਹੀ ਇੱਕ ਹਰਾਮੀ ਤੂੰ ਬੀਬੀ ਪੁੱਛਦੀ ਹੈ, ਯਾ ਸ਼ੇਖ ਹਲ ਰਹਿ ਤਾਬੀ, ਬੰਦਾ ਹੈ ਖੁਦਾ ਕਿਥੇ ਹੀ ਮੇਰਾ ਬਾਬਾ ਡਿਠਾਈ। ਹੱਥ ਬੰਨ ਕੇ ਮਿੰਨਤ ਪਿਆ ਕਰੇ ਨਾ, ਜਿਹੜੇ ਧੀਆਂ ਵਾਲੇ ਪਿਓ ਬੈਠੇ ਹੋ ਮੇਰੇ ਜ਼ਾਕਰੀਨ ਤੂੰ ਨਾਲ ਰਲਾ ਕੇ, ਹੱਥ ਬੰਨ ਕੇ ਤੇਰੀ ਮਿੰਨਤ ਪਿਆ ਕਰੇ ਨਾ, ਸਾਰੇ ਅਜ਼ਾਦਾਰ ਹੈ ਕਰ ਛੁੜੇ ਇੱਜ਼ਤ ਦੇ ਸੈਯਦਾ ਦੀ ਕਸਮ। ਬੀਬੀ ਪੁੱਛਦੀ ਹੈ ਯਾ ਸ਼ੇਖ ਹਲ ਰਹਿ ਤਾਬੀ, ਬੰਦਾ ਹੈ ਖੁਦਾ ਕਿਥੇ ਹੀ ਮੇਰਾ ਬਾਬਾ ਡਿਠਾਈ। ਇਹ ਜ਼ਾਲਿਮ ਦਾ ਬੱਚਾ ਤੇ ਮਾਸੂਮ ਹੈ ਦਸਾਦੀ ਕਹਿੰਦੀ ਹੈ, ਮਾਸੂਮਾਂ ਦੀ ਆਵਾਜ਼ ਆਉਂਦੀ ਹੈ, ਮੈਂ ਹੁਸੈਨ ਬਾਦਸ਼ਾਹ ਦੀ ਧੀਆ। ਉਹ ਮਿੱਟੀ ਤੇ ਬਹਿ ਕੇ ਰੋਣ ਵਾਲਾ ਜਿਹੜਾ ਹੁਸੈਨ ਦਾ ਨਾਮ ਹੈ, ਕੁੱਤੇ ਦਾ ਬੱਚਾ ਘੋੜੇ ਤੋਂ ਲੱਥਾ ਹੈ, ਗਾਦੀ ਦੀ ਕਸਮ ਯਾ ਰਾਮੀ ਹੁਸੈਨ ਦੀ ਧੀ ਕੁੱਤੇ ਮਾਰਦਾ ਮਾਰਾ ਹੈ। ਬੀਬੀ ਮਿੱਟੀ ਤੇ ਢਲ ਪਈ ਹੈ, ਰੋ ਗਿਆ ਜੇ ਜ਼ਾਲਿਮਾ ਮਾਰ ਦਲੀ ਆਈ, ਉਹ ਹੁਣ ਦੱਸਾ ਮੇਰਾ ਬਾਬਾ ਕਿੱਥਾ ਲੱਥਾ। ਤੁਹਾਡੀ ਤਮ ਸਾਰਾ ਹਿੱਸਾ ਬਾਬਾ ਜੀ, ਇੱਕ ਵਾਰੇ ਹੁਸੈਨ ਤੇ ਮੇਰਾ ਹੱਥ ਨਹੀਂ ਭਾਈ ਮੁੰਤਜ਼ਰ, ਸਾਰਾ ਮਜ਼ਮੂਨ ਪਿਆ ਛੋੜੇ ਨਾ, ਦਿਲ ਨੇ ਉਹ ਵਹਿਣ ਪੜਦਾ ਜਿਹਨਾਂ ਵਹਿਣਾਂ ਦੇ ਆਸ਼ਕ ਲੋਕ ਨੇ। ਨੁਸਰਤ ਭਿਰਾ ਸ਼ਿਮਰ ਹਰਾਮੀ ਤੇ ਲਾਨਤ ਹੋਵੇ, ਧੀ ਤੇ ਭੈਣ ਦੇ ਦੇਹ ਦੇ 13 ਜ਼ਰਬਾ ਨਾਲ ਕੁੱਤੇ ਦੇ ਬੱਚੇ ਹੁਸੈਨ ਦਾ ਸਰ ਜੁਦਾ ਕੀਤਾ। ਮੈਂ ਕੋ ਸਵਾਲ ਦਾ ਜਵਾਬ ਦਿਓ, ਤੁਹਾਕੂ ਵਾਸਤੇ ਬੀਬੀ ਦੀ ਲੁੱਟੀ ਹੋਈ ਚਾਦਰ ਦਾ ਜਿਨ੍ਹਾਂ ਅਜੇ ਹਾਏ ਨਹੀਂ ਕੀਤੀ, ਤੁਹਾਨੂੰ ਵਾਸਤੇ ਊ ਵੇਲੇ ਦਾ ਜਿਹਨਾਂ ਪਿਓ ਕੁਸਦਾ ਰਹੇ ਤੇ ਧੀ ਦੇਖਦੀ ਰਹੀਏ, ਜਿਹਨਾਂ ਫਿਰਾ ਕੁਸਦਾ ਰਹੇ ਭੇਣ ਦੇਖਦੀ ਰਹੀਏ। ਹੱਥ ਬੰਨ ਕੇ ਤੇਰੀ ਮਿੰਨਤ ਪਿਆ ਕਰੇ ਨਾ, ਜਾ ਕੋ ਅੱਲਾ ਜ਼ੁਬਾਨ ਇਨ੍ਹਾਂ 14 ਦੇ ਸਦਕੇ ਦਿੱਤੀ ਹੈ, ਉਹ ਮੈਂ ਕੋ ਹੈ ਕਰਕੇ ਜਵਾਬ ਚੜੀ ਵਏ। ਜਾ ਕੋ ਹੱਥ ਅੱਲਾ ਇਨ੍ਹਾਂ 14 ਦੇ ਸਦਕੇ ਦਿੱਤੇ ਨੇ, ਸਰ ਤੇ ਚਿਹਰੇ ਦਾ ਮਾਤਮ ਚ ਕਰੇ, ਲੇਕਿਨ ਮੈਂ ਕੋ ਸਵਾਲ ਦਾ ਜਵਾਬ ਜ਼ਰੂਰ ਦੀ ਵਏ। ਉਹ ਮਿੱਟੀ ਤੇ ਬਹਿ ਕੇ ਰੋਣ ਵਾਲੇ 13 ਜ਼ਰਬਾ ਨਾਲ ਗਰੀਬ ਦਾ ਕੱਟਾ ਹੋਇਆ ਸਰ, ਮੈਂ ਸਹੀ ਤੁਹਾਡੇ ਤੇ ਸਵਾਲ ਕਰੇ ਨਾ, ਸ਼ਿਮਰ ਹਰਾਮੀ ਇਹਨੇ ਝੋਲੀ ਚ ਪਾਇਆ ਯਾਰ ਆਇਆ ਰੋਵਣ ਤਾਂ ਹੈ ਕਰਕੇ ਮੈਂ ਸਵਾਲ ਦਾ ਜਵਾਬ ਦੇ। ਕੱਟੋ ਹੋਇਆ ਹੁਸੈਨ ਦਾ ਸਰ ਸ਼ਿਮਰ ਹਰਾਮੀ ਇਹਨ ਚਾਇਆ। ਅੱਛਾ ਜੀ ਨਾ ਅਜਾ ਹੈ ਨਹੀਂ ਕੀਤੀ, ਕੱਟੋ ਹੋਇਆ ਹੁਸੈਨ ਦਾ ਸਰ ਸ਼ਿਮਰ ਹਰਾਮੀ ਨੇ ਇਹਦੇ ਹੱਥਾਂ ਤੇ ਚਾਇਆ। ਗਾਜ਼ੀ ਦੀ ਕਸਮ ਹੈ ਕੁੱਤੇ ਦੇ ਬੱਚੇ ਹੁਸੈਨ ਦੀਆਂ ਜ਼ੁਲਫਾਂ ਚ ਪਕੜਾ ਹੈ, 4 ਸਾਲ ਦੀ ਧੀਰੇ ਦੀ ਖੜੀ ਆਈ, ਬਾਬੇ ਦੇ ਘਰ ਦੇ ਲਗਵਾ ਲਈਆਂ ਨਾ, ਉਹ ਕਿਹਾ ਜੀ ਤੈਕੂ ਚਾਵਣ ਦਾਦਾ ਨਹੀਂ ਆਦਾ, ਮੈਂ ਕੂ ਸਰ ਬਾਬੇ ਦਾ ਚਾਵਣ ਦੇ, ਉਹ ਤੈ ਆਪਣਾ ਕੰਮ ਤਾਂ ਕਰ ਛੋੜਾ ਹੈ, ਮੈਂ ਕੂ ਹੱਥ ਦੇ ਪੈਰ ਬਣਾਵਣ। ਹੁਣ ਜਿਹੜੇ ਹਲਕੇ ਦੇ ਮਾਤਮੀ ਬੈਠੇ ਬਾਬਾ ਜੀ ਬਹਿ ਕੇ ਸ਼ਾਲਾ ਪੁੱਤਰਾਂ ਦੀ ਜ਼ਿੰਦਗੀ ਆਵੇ, ਜਿਹੜੇ ਹਲਕੇ ਦੇ ਮਾਤਮੀ ਬੈਠੇ ਹੋ ਹੱਥ ਖੜਾ ਕਰੋ, ਜਿਹੜੇ ਹਲਕੇ ਦੇ ਮਾਤਮੀ ਬੈਠੋ ਤੁਹਾਨੂੰ ਵਸਦੇ ਹੁਸੈਨ ਦੀ ਜ਼ਖਮੀ ਕੰਨਾਂ ਵਾਲੀ ਧੀ ਦੇ ਜ਼ਖਮੀ ਕੰਨਾਂ ਦਾ, ਅਗਲੇ ਵੈਣ ਤੇ ਰੋਵਣ ਨਾ ਆਵੇ ਤਾਂ ਸਾਰੇ ਸਰ ਦੇ ਚਿਹਰੇ ਦਾ ਮਾਤਮ ਹੀ ਕਰਾਇਆ ਹੈ ਵੀ ਕਰਾਏ। ਗਾਜ਼ੀ ਦੀ ਕਸਮ ਜਿਹੜਾ ਬੀਬੀ ਆ ਕਜ਼ਾਲਮ ਦੇ ਕੁਚਾਵਣ ਦਾ ਡਾ ਨਹੀਂ ਆਉਂਦਾ, ਕੁੱਤੇ ਦੇ ਬੱਚੇ ਦੂਜੀ ਦਫ਼ਾ ਹੁਸੈਨ ਦੀ ਧੀ ਕੁੱਤ ਮਾਛਾ ਮਾਰਾ ਹੈ, ਕਰਬਲਾ ਦੇ ਗਰੀਬ ਦੀਆਂ ਕੱਟੀਆਂ ਹੋਈਆਂ ਰੱਗਾਂ ਚੋਂ ਆਵਾਜ਼ ਹੈ, ਮੈਂ ਗੁਰਬਾਤ ਬਾਸ ਫਿਰਾ, ਉਹ ਮੇਰੀ ਧੀ ਗੋ ਸ਼ਿਮਰ ਮਰੇ ਦਾ ਬਾਏ, ਜੇ ਗੱਲ ਗੋ ਨਾਨਾ ਚੁੰਮਦਾ। ਬਾਬਾ ਇਜਾਜ਼ਤ ਹੋਵੇ ਤਾਂ ਆਖਰੀ ਵੈਣ ਪੜ ਛੋੜ, ਭਾਈ ਜਾਨ ਹੋਵੇ ਇਜਾਜ਼ਤ ਤਾਂ ਪੜ ਛੋੜ। ਅਲੀ ਦੀਆਂ ਧੀਆਂ ਦੀ ਗੁਰਬਤ ਦਾ ਵਾਸਤਾ ਹੀ ਅਗਲਾ ਵੈਣ, ਬਹੁ ਔਖਾ ਵੈਣ, ਸੁਜੇ ਦਾ ਖਾਣਾ ਮੈਂ ਪੜਸਾ ਕਿਵੇਂ, ਅਜ਼ਾਦਾਰ ਬਰਦਾਸ਼ਤ ਕਿਵੇਂ ਕਰੇ ਸਰ, ਇੱਜ਼ਤ ਦੇ ਸੈਯਦਾ ਦੀ ਕਸਮ, 13 ਜ਼ਰਬਾ ਨਾਲ ਗਰੀਬ ਦਾ ਕੱਟਾ ਹੋਇਆ ਸਰ ਸ਼ਿਮਰ ਹਰਾਮੀ ਨੇ ਹਿੱਕਾ ਦਿੱਤਾ ਹੈ। ਹੁਣ ਅਗਲਾ ਵੈਣ ਆਪਣੀਆਂ ਮਾਵਾਂ ਭੈਣਾਂ ਦੇ ਹਿੱਸੇ ਦਾ ਬਣਨ ਲੱਗਾ, ਦੂਜੇ ਹੱਥੀ ਸ਼ਿਮਰ ਹਰਾਮੀ ਹੁਸੈਨ ਦੀ ਭੈਣ ਦਾ ਲੁੱਟਾ ਹੋਇਆ ਬੁਰਕਾ ਹੀ ਨਜਾਇ, ਇੱਕ ਹੱਥ ਚ ਹੁਸੈਨ ਦਾ ਸਰ ਜਾਇਦ, ਦੂਜੇ ਹੱਥ ਚ ਹੁਸੈਨ ਦੀ ਭੈਣ ਦਾ ਬੁਰਕਾ ਜਾਇਦ। ਜਿਹੜੇ ਗਾਦੀ ਦੇ ਨੌਕਰ ਬੈਠੇ ਹੋ, ਸ਼ਿਮਰ ਹਰਾਮੀ ਸਿੱਧਾ ਫੁਰਾਤ ਦੇ ਕਿਨਾਰੇ ਤੇ ਅਬਾਸ ਦੇ ਸਿਰਾਂ ਦੀ ਆਲੇ ਪਾਸੇ ਆ ਗਲ, ਗਾਦੀ ਦੀ ਲਾਜ ਤੇ ਬੁਰਕਾ ਰੱਖਾ ਨਹੀਂ, ਜ਼ੁਲਮ ਨਾਲ ਸੱਟ ਛੋੜਾ ਹੈ, ਤਨ ਮਾਰ ਗਿਆ ਦੇ ਇੰਨੀ ਬੁਰਕੇ ਜੋ ਵੇਖ ਬਤੂਲਾ ਦੇ, ਉਹ ਕੋਈ ਵਸ ਲੱਗਦੇ ਤਾਂ ਲਾਗਾ ਦੀ, ਏ ਬੁਰਗਾ ਏ ਤੇਰੀ ਆਲੀ ਅਦਾ, ਉਹ ਬਚਵਾ ਸਕਦਾ ਏ ਬਚਵਾ।
ਸਰਕਾਰ ਵਫਾ ਦੀ ਲਾਸ਼ ਤੜਪੀ ਏ ਤੇ ਵੇਖਿਆ ਦਿਨ ਪਿਆ ਜਾਣ ਕੇ ਲੱਗਦਾ ਈ ਮੇਰੀ ਲਾਸ਼ ਕੋਲੋਂ ਤੇਰਾ ਕਾਤਲ ਸਰ ਨੂੰ ਚਾ ਕੇ ਮਜਬੂਰ ਹਾਂ ਮੈਂ ਮੈਨੂੰ ਆਪ ਸਮਾਏ ਈ ਮੇਰੇ ਕੀਮਤੀ ਪਰ ਕਟਵਾ ਕੇ ਅੱਬਾ ਸਾਹਿਬ ਮੈਂ ਸੁਣਿਆ ਏ ਵਦਾ ਸ਼ਿਮਰ ਆਦਾ ਹੈ